ਰਾਹੋਂ ਵੱਲੋਂ ਕਿਹੜਾ ਟਰੱਕ ਆਉਂਦਾ ਜੋ ਨਜ਼ਰ ਆਇਆ ਜਿਹਨਾਂ ਇਹਨਾਂ ਨੇ ਆਪਣੇ ਸਾਥੀਆਂ ਦੀ ਮਦਦ ਨਾਲ ਕਾਬੂ ਕੀਤਾ ਜਿਸ ਦੀ ਤਲਾਸ਼ੀ ਦੌਰਾਨ ਇਹਨਾਂ ਨੂੰ 140 ਬੋਰੀਆਂ ਜਿਹੜੀਆਂ ਨੇ ਉਹ ਚੂਰਾ ਪੋਸਟਾਂ ਦੀਆਂ ਮਿਲੀਆਂ ਜੋ ਕਿ ਆਲੂਆਂ ਦੀਆਂ ਬੋਰੀਆਂ ਦੇ ਵਿੱਚ ਲੁਕਾ ਕੇ ਰੱਖੀਆਂ ਹੋਈਆਂ ਸੀ। ਪੁਲਿਸ ਨੂੰ ਅੱਜ ਉਸ ਵੇਲੇ ਭਾਰੀ ਸਫਲਤਾ ਮਿਲੀ ਜਦੋਂ ਥਾਣਾ ਮੁਖੀ ਫਲੋਰ ਇੰਸਪੈਕਟਰ ਹਜਿੰਦਰ ਸਿੰਘ ਦੀ ਅਗਵਾਈ ਹੇਠ ਫਲੋਰ ਨਮਾਸ਼ਾ ਰੋਡ ਤੇ ਪਿੰਡ ਲਸਾੜਾ ਨੇੜੇ ਚੈਕਿੰਗ ਦੌਰਾਨ ਇੱਕ ਸ਼ੱਕੀ ਟਰੱਕ ਰੋਕਿਆ ਤਾਂ ਟਰੱਕ ਚੋਂ ਖਾਣ ਵਾਲੀ ਕੱਚੇ ਖੁੱਲੇ ਆਲੂਆਂ ਚਿਪਸ ਦੀ ਆੜ ਚ 25 ਕੁਇੰਟਲ 20 ਕਿਲੋ ਡੋਡਾ ਚੂਰਾ ਪੋਸਤ ਬਰਾਮਦ ਕੀਤਾ ਗਿਆ। ਮੌਕੇ ਤੇ ਡੀਐਸਪੀ ਫਲੋਰ ਜਗਦੀਸ਼ ਰਾਜ ਪੁੱਜੇ ਅਤੇ ਟਰੱਕ ਚਾਲਕ ਅਤੇ ਉਸ ਦੇ ਸਾਥੀ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਜਾਰੀ ਹੈ। ਥਾਣਾ ਮੁਖੀ ਫਲੋਰ ਹਜਿੰਦਰ ਸਿੰਘ ਅੱਗੇ ਦੱਸਿਆ ਕਿ ਫੜੇ ਗਏ ਟਰੱਕ ਚਾਲਕ ਵਿਰੁੱਧ ਅੱਗੇ ਵੀ ਕਈ ਕੇਸ ਚੱਲ ਰਹੇ ਹਨ। ਹਾਂਜੀ ਸਰ, ਪੂਰਾ ਮਾਮਲਾ ਦੱਸੋ ਦੁਬਾਰਾ। ਕੱਲ ਮਿਤੀ 14/6 ਨੂੰ ਫਲੋਰ ਪੁਲਿਸ ਨੇ ਜਿਹੜਾ SHO ਹਰਜਿੰਦਰ ਸਿੰਘ ਦੇ ਤੇ ਦੇ ਨਜ਼ਰੀਨ ਨੇ ਇੱਕ ਨਾਕਾ ਲਗਾਇਆ ਹੋਇਆ ਸੀਗਾ ਜੋ ਲਸਾੜਾ ਵਿਖੇ ਲਗਾਇਆ ਗਿਆ ਸੀਗਾ, ਔਰ ਰਾਹੋਂ ਵੱਲੋਂ ਇੱਕ ਜਿਹੜਾ ਟਰੱਕ ਆਉਂਦਾ ਜੋ ਨਜ਼ਰ ਆਇਆ ਜਿਹਨੂੰ ਇਹਨਾਂ ਨੇ ਆਪਣੇ ਸਾਥੀਆਂ ਦੀ ਮਦਦ ਨਾਲ ਕਾਬੂ ਕੀਤਾ ਜਿਸ ਦੀ ਤਲਾਸ਼ੀ ਦੌਰਾਨ ਇਹਨਾਂ ਨੂੰ 140 ਬੋਰੀਆਂ ਜਿਹੜੀਆਂ ਨੇ ਉਹ ਚੂਰਾ ਪੋਸਟ ਦੀਆਂ ਮਿਲੀਆਂ ਜੋ ਕਿ ਆਲੂਆਂ ਦੀਆਂ ਬੋਰੀਆਂ ਦੇ ਵਿੱਚ ਲੁਕਾ ਕੇ ਰੱਖੀਆਂ ਹੋਈਆਂ ਸੀਗੀਆਂ। ਜੋ ਇਹਨਾਂ ਨੇ ਹੋਰ ਜਦੋਂ ਤਫਤੀਸ਼ ਕੀਤੀ ਤੇ ਪਤਾ ਲੱਗਿਆ ਵੀ ਇਹ ਜਿਹੜੇ ਦੋਨੋਂ ਜਣੇ ਆ ਇੱਕ ਸ਼ਿੰਦਾ ਤਰਵਨ ਦਾ ਹੈਗਾ, ਉਹਦੇ ਲਈ ਕੰਮ ਕਰਦੇ ਨੇ, ਔਰ ਉਹਦਾ ਸਮਾਨ ਜਿਹੜਾ ਇਹ ਮੱਧਿਆ ਪ੍ਰਦੇਸ਼ ਤੋਂ ਲੈ ਕੇ ਆਏ ਨੇ। ਮੱਧਿਆ ਪ੍ਰਦੇਸ਼ ਬਾਰੇ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਤਾਂ ਇਹਨਾਂ ਨੇ ਦੱਸਿਆ ਵੀ ਮੱਧਿਆ ਪ੍ਰਦੇਸ਼ ਇੱਕ ਢਾਬੇ 'ਤੇ ਜਾ ਕੇ ਗੱਡੀ ਖੜੀ ਕਰ ਦਿੰਦੇ ਸੀਗੇ, ਉੱਥੋਂ ਕੋਈ ਬੰਦੇ ਆਉਂਦੇ ਸੀਗੇ ਉਹ ਗੱਡੀ ਲੈ ਜਾਂਦੇ ਸੀ ਅਤੇ ਫੁੱਲ ਲੋਡਡ ਕਰਕੇ ਥੱਲੇ ਚੂਰਾ ਪੋਸਟ ਉੱਪਰ ਆਲੂ ਦੀਆਂ ਬੋਰੀਆਂ ਲਗਾ ਕੇ ਸਾਨੂੰ ਦੇ ਦਿੰਦੇ ਸੀ, ਜੋ ਅਸੀਂ ਇੱਥੇ ਲਿਆ ਕੇ ਸ਼ਿੰਦੇ ਦੇ ਕਹਿਣ ਮੁਤਾਬਕ ਅਸੀਂ ਉਹਨੂੰ ਸਿੱਧੂਆਂ ਬੇਟ ਲੈ ਕੇ ਜਾਂਦੇ ਸੀ। ਸਿੱਧੂਆਂ ਬੇਟ ਉੱਥੇ ਅਲੱਗ ਅਲੱਗ ਗੱਡੀਆਂ ਪਹਿਲਾਂ ਹੀ ਆਈਆਂ ਹੁੰਦੀਆਂ ਸੀਗੀਆਂ, ਜਿਨ੍ਹਾਂ ਨੂੰ ਕਿਸੇ ਨੂੰ 2 ਬੋਰੀਆਂ, ਕਿਸੇ ਨੂੰ 4, ਕਿਸੇ ਨੂੰ 10 ਬੋਰੀਆਂ ਦੇ ਕੇ ਮਾਲ ਵਿਦਿਨ 2 ਆਵਰਸ ਅਸੀਂ ਡਿਸਟ੍ਰੀਬਿਊਟ ਕਰ ਦਿੰਦੇ ਸੀ। ਔਰ ਇਹਨਾਂ ਨੇ ਪੁੱਛਗਿੱਛ ਇਹ ਵੀ ਦੱਸਿਆ ਵੀ ਸਾਨੂੰ ਇੱਕ ਗੇੜੇ ਦਾ 50,000 ਰੁਪਈਆ ਡਰਾਈਵਰ ਨੂੰ ਅਤੇ 12,000 ਰੁਪਈਆ ਜਿਹੜਾ ਉਹ ਕਲਿੰਡਰ ਨੂੰ ਮਿਲਦਾ ਸੀਗਾ, ਪਰ ਇਸ ਦੇ ਬਾਰੇ ਜਿਹੜੀ ਸਾਰੀ ਪੁਸ਼ਟੀ ਹੈ ਉਹ ਜਦੋਂ ਸ਼ਿੰਦੇ ਨੂੰ ਫੜਿਆ ਜਾਏਗਾ ਉਦੋਂ ਹੋਵੇਗੀ। ਜਿਹੜਾ ਦਲਜੀਤ ਡਰਾਈਵਰ ਹੈ ਇਸ ਤੋਂ ਪਹਿਲਾਂ ਵੀ 7 ਮੁਕੱਦਮੇ ਜਿਹੜੇ ਆ ਜਿਨ੍ਹਾਂ 'ਚੋਂ 3 NDPS ਦੇ, ਕੁਛ ਚੋਰੀ ਦੇ ਮੁਕੱਦਮੇ ਜਿਹੜੇ ਨੇ ਉਹ ਵੀ ਦਰਜ ਨੇ, ਔਰ ਇਹ ਕ੍ਰਿਮੀਨਲ ਬੈਕਗਰਾਊਂਡ ਦੇ ਬੰਦਾ ਹੈ, ਔਰ ਸ਼ਿੰਦੇ ਦੇ 3 ਟਰੱਕ ਨੇ ਜਿਹਨੂੰ ਅਸੀਂ ਰਾਊਂਡ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਕੇ ਦੌਰਾਨ ਇੱਕ ਟਰੱਕ ਕੋਲੋਂ ਟਰੱਕ ਵਿੱਚੋਂ 25 ਕੁਇੰਟਲ 20 ਕਿਲੋ ਚੂਰਾ ਪੋਸਟ ਫੜਿਆ, ਕੀ ਕਹਿਣਾ ਚਾਹੁੰਦੇ ਆ ਅਤੇ ਕਿੱਦਾਂ ਫੜਿਆ, ਕੌਣ ਸੀਗਾ ਇਹ ਵਿਅਕਤੀ? ਜਿਸ ਤਰ੍ਹਾਂ ਕਿ ਕਿਹਾ ਸਾਡੇ ਸੀਨੀਅਰ ਅਫਸਰ ਉਹਨਾਂ ਨੇ ਕਿਹਾ ਨਸ਼ਾ ਬੰਦ ਕਰਵਾਈ ਗਈ ਆ, ਸਵਾਲ ਤੱਕ ਸਾਨੂੰ ਮਤਲਬ ਖਾਸ ਹੀ ਦੱਸਿਆ ਸੀਗਾ ਟਰੱਕ ਨੰਬਰ 8 ਦੇ ਚੂਰਾ ਪੋਸਟ ਉੱਪਰ 20 ਮਾਤਰਾ ਵਿੱਚ ਤਲਾਬ ਜਾ ਰਹੇ ਆ, ਜੋ ਬੱਫਰ ਦੀ ਜਿਹੜੀ ਹੈ ਤਲਾਕ ਖੋਸ ਅਤੇ ਸੰਦੂ ਰੱਖ ਕੇ ਅਸੀਂ ਨਾਕਾਬੰਦੀ ਜਿਹੜੀ ਹੈ ਲਸਾੜਾ ਦੇ ਸੀਗੇ, ਅਤੇ ਜਿਹੜਾ ਟਰੱਕ ਨੰਬਰ ਸਾਡਾ 208 ਦੁਰਗਾ ਚੰਗਾ ਜਿਹੜਾ ਆਇਆ ਸਾਨੂੰ ਡਰਾਈਵਰ, ਉਸ ਨੂੰ ਰੋਕ ਕੇ ਜਿਹੜਾ ਇਸਦੀ ਮੌਜੂਦ ਤਲਾਸ਼ੀ ਲੈ ਗਈ ਅਤੇ DSP ਸਾਹਿਬ ਮੌਕੇ 'ਤੇ ਪੁੱਛ ਗਿਆ ਕਿ ਇਹਨਾਂ ਵਿੱਚੋਂ ਜਿਹੜਾ ਬੰਦਾ ਸੀ ਇੱਕ ਜੀਤਾ ਪਿੰਡ ਦਾ ਮਾਲਣਾ ਵਾ, ਇੱਕ ਵਿਅਕਤੀ ਪਰਵਿੰਦਰ ਸਿੰਘ ਇਹਦਾ ਪਿੰਡ ਹੈਗਾ ਢੰਕਵਾਸੀਆਂ, ਜੋ ਜੀਤਾ ਦਲਜੀਤ ਸਿੰਘ ਜੀਤਾ ਜਿਹੜਾ ਆ ਇਹਦਾ ਪਿਛਲਾ ਰਿਕਾਰਡ ਆ ਇੱਥੇ 7 ਮੁਕੱਦਮੇ ਦਰਜ ਆ, ਅਤੇ ਉਹ ਵੀ ਪਹਿਲਾਂ ਵੀ 3 ਕੁਇੰਟਲ ਜਿਹੜੀ ਆ ਉਸ ਤੋਂ 2 ਕਿਲੋ ਕੁਛ ਬਰਾਬਰ ਹੋਏ ਸੀਗੇ, ਅਤੇ ਜੋ ਇਹ ਤਲਾਹ ਦੇ ਅਸੀਂ ਜਿਹੜੇ ਆ ਚੈੱਕ ਕੀਤਾ ਗਿਆ ਟਰੱਕ ਵਿੱਚ, ਜੋ ਸਾਰਾ ਅਸੀਂ ਆਪਣੀਆਂ ਜਿਹਨੂੰ ਨਾਪ ਤੋਲ ਕੀਤਾ ਗਿਆ, ਜੋ ਕਿ 140 ਜਿਹੜੇ ਬੈਗ ਜਿਹੜੇ 2 ਕਿਲੋ ਕੁਛ ਨਾਪ ਕੀਤੇ ਗਏ, ਜਿਹੜੇ ਕਿ 25 ਕੁਇੰਟਲ 20 KG ਹੋਏ ਸੀਗੇ, ਅਤੇ ਇਹ ਜੋ ਕਿ ਸਾਨੂੰ ਜਲੰਧਰ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਆ ਸਕੀ। ਅਤੇ ਸਰ ਜਿਹੜਾ ਮਾਲ ਇਹ ਕਿਹਦਾ ਸੀਗਾ, ਕੌਣ ਮਾਲ ਕਿਹਦਾ? ਇਹਦਾ ਵਿੱਚ ਅਸੀਂ ਬਾਅਦ ਜਿਹੜੇ ਉਸ ਤੋਂ ਗਈ ਆ, ਇਹ ਸ਼ਿੰਦਰ ਸੋਨੂ ਆ ਬਸਤੀ ਪਿੰਡ ਚਲਵਣ ਦਾ, ਕਿਉਂਕਿ ਵੱਡੀ ਮਾਤਰਾ ਵਿੱਚ ਜਿਹੜਾ ਪਹਿਲਾਂ ਤੋਂ ਤਾਦਾਦ ਵਿੱਚ ਇਹ ਕੰਮ ਕਰਦਾ ਆ। ਇਹ ਟਰੱਕ ਜਿਹੜਾ ਸੀਗਾ ਇਹ ਆਪਣੇ ਉਸਨੇ ਵੱਖ ਵੱਖ ਜਿਹੜੇ ਆ ਜਿਵੇਂ ਕਿ ਨਾਲ ਲੱਗਦੇ ਜਿਹੜੇ ਸ਼ਹਿਰ ਆ ਸਾਡੇ ਆਪਣੇ ਸੁਧਾਰ ਪਿੰਡ ਜਗਰਾਓਂ ਹੰਬੜਾ ਲਾਡੋਵਾਲ ਏਰੀਆ ਵਿੱਚ ਨਿਊਵਾਲ ਵਿੱਚ ਔਰ ਜਲੰਧਰ ਜ਼ਿਲ੍ਹੇ ਵਿੱਚ ਸਪਲਾਈ ਕਰਨੀ ਸੀਗੀ, ਅਤੇ ਇਹ ਜਿਹੜਾ ਇੱਕ ਜਗ੍ਹਾ ਹੀ ਮਾਲ ਲਗਾ ਕੇ ਜਿਹੜਾ ਗੱਡੀਆਂ ਦੂਸਰੀਆਂ ਆ ਜਾਂਦੀਆਂ ਛੋਟੀਆਂ ਗੱਡੀਆਂ ਜਿਹੜੀਆਂ ਜਿਹਦੇ ਗਾਹਕ ਉੱਥੇ ਹੀ ਖੜ੍ਹੇ ਹੁੰਦੇ ਆ, ਅਤੇ ਉੱਥੇ ਨਾਲ ਹੀ ਜਿਹੜਾ
रात समय से कम करते कि परचे नाम पाया बिल्कुल जी वह ना अभी नॉमिनेट किया तो यह पहला भी काफ़ी मोस्ट वॉन्टेड भी सू डीसी भी जरा कि काम कर दिया वही मात्रा का हूँ कि बिल्कुल क्लीन हो गया कि परचे ना पा लिया गया है कि इसमें जल्द ही जब्त किया जाए।